ਹੈਲੋ ਸਟੂਡੈਂਟਸ, ਮੈਂ ਨੀਤੂ ਸ਼ਰਮਾ ਅੱਜ ਤੁਹਾਨੂੰ ਮੇਜ਼ਰਮੈਂਟਸ ਐਂਡ ਸਿੰਬਲਸ ਯੂਜ਼ਡ ਇਨ ਪਲੰਬਿੰਗ ਬਾਰੇ ਜਾਣਕਾਰੀ ਦੇਵਾਂਗੀ। ਵੱਖ-ਵੱਖ ਕਾਰਜਾਂ ਵਿੱਚ ਸਮੱਗਰੀ ਦੀ ਜਾਣਕਾਰੀ ਤੋਂ ਇਲਾਵਾ ਇੱਕ ਪਲੰਬਰ ਨੂੰ ਮਾਪਣ ਦੇ ਸਾਧਨਾਂ ਦੀ ਸਹਾਇਤਾ ਨਾਲ ਪਲੰਬਿੰਗ ਪਦਾਰਥਾਂ ਦੀ ਮਾਪ ਵਿੱਚ ਵੀ ਕੁਸ਼ਲ ਹੋਣਾ ਚਾਹੀਦਾ ਹੈ। ਇਹਦਾ ਮਤਲਬ ਬੇਟਾ ਕਿ ਇੱਕ ਪਲੰਬਰ ਨੂੰ ਆਪਣੇ ਟੂਲਸ ਦੀ ਤਾਂ ਅੱਛੀ ਤਰ੍ਹਾਂ ਜਾਣਕਾਰੀ ਹੋਣੀ ਚਾਹੀਦੀ ਹੈ। ਉਹਦੇ ਨਾਲ ਉਹਨੇ ਟੂਲਸ ਕਿੰਨੇ ਮਾਪ ਦਾ ਲੈਣਾ ਹੈ, ਪਾਈਪ ਕਿੰਨੇ ਸਾਈਜ਼ ਦੀ ਲੈਣੀ ਹੈ, ਕਿਵੇਂ ਨਾਪਣਾ ਉਹਨਾਂ ਨੂੰ, ਇਹ ਸਭ ਕੁਝ ਵੀ ਇੱਕ ਪਲੰਬਰ ਨੂੰ ਅੱਛੀ ਤਰ੍ਹਾਂ ਪਤਾ ਹੋਣਾ ਚਾਹੀਦਾ ਹੈ। ਮਾਰਕੀਟ ਵਿੱਚ ਪਲੰਬਿੰਗ ਪਦਾਰਥਾਂ ਦੀ ਸਹੀ ਚੋਣ ਅਤੇ ਖਰੀਦਣ ਵਿੱਚ ਵੱਖ-ਵੱਖ ਪਹਿਲੂਆਂ ਅਤੇ ਆਕਾਰਾਂ ਦੇ ਪਲੰਬਿੰਗ ਸਾਈਜ਼ਾਂ ਦਾ ਗਿਆਨ ਬਹੁਤ ਜ਼ਰੂਰੀ ਹੈ। ਮੇਜ਼ਰਿੰਗ ਟੂਲਸ, ਮਾਪਣ ਦੇ ਉਪਕਰਨ। ਮਾਪਣ ਦੇ ਉਪਕਰਨ ਇੱਕ ਵਰਕਸ਼ਾਪ ਵਿੱਚ ਮਹੱਤਵਪੂਰਨ ਸਾਧਨ ਹਨ ਜੋ ਪਲੰਬਰ ਨੂੰ ਪਲੰਬਿੰਗ ਦੇ ਵੱਖ-ਵੱਖ ਭਾਗਾਂ ਦੇ ਆਕਾਰ ਅਤੇ ਮਾਪ ਨੂੰ ਮਾਪਣ ਵਿੱਚ ਸਹਾਇਤਾ ਕਰਦੇ ਹਨ। ਇੱਕ ਪਲੰਬਰ ਨੂੰ ਇਹਨਾਂ ਸਾਧਨਾਂ ਦੀ ਵਰਤੋਂ ਅਤੇ ਪ੍ਰਬੰਧਨ ਬਾਰੇ ਪਤਾ ਹੋਣਾ ਚਾਹੀਦਾ ਹੈ। ਫਸਟ ਸਾਡਾ ਉਪਕਰਨ ਹੈ ਸਟੀਲ ਰੂਲ। ਇਹ ਇੱਕ ਮਾਪ ਲੈਣ ਵਾਲਾ ਔਜ਼ਾਰ ਹੈ। ਇਸ ਦੁਆਰਾ ਪ੍ਰਤੱਖ ਮਾਪ ਮਾਪਿਆ ਜਾਂਦਾ ਹੈ, ਭਾਵ ਮਾਪ ਦੀ ਰੀਡਿੰਗ ਇਸ ਉੱਪਰ ਸਿੱਧੇ ਹੀ ਪੜ੍ਹ ਲਈ ਜਾਂਦੀ ਹੈ। ਇਹ ਵੱਖ-ਵੱਖ ਸਾਈਜ਼ਾਂ ਵਿੱਚ ਮਿਲਦਾ ਹੈ। ਇਹ 150 ਮਿਲੀਮੀਟਰ, 300 ਮਿਲੀਮੀਟਰ ਅਤੇ 600 ਮਿਲੀਮੀਟਰ ਤੱਕ ਹੁੰਦਾ ਹੈ। ਇਸ ਦੇ ਉੱਪਰ ਮੈਟ੍ਰਿਕ ਪ੍ਰਣਾਲੀ ਵਿੱਚ ਮਿਲੀਮੀਟਰ ਅਤੇ ਬ੍ਰਿਟਿਸ਼ ਪ੍ਰਣਾਲੀ ਵਿੱਚ ਇੰਚਾਂ ਦੇ ਚਿੰਨ੍ਹ ਅੰਕਿਤ ਹੁੰਦੇ ਹਨ। ਇਸ ਨਾਲ ਕਿਸੇ ਵੀ ਪਾਰਟ ਜਾਂ ਪਾਈਪ ਆਦਿ ਦੀ ਲੰਬਾਈ, ਵਿਆਸ, ਚੌੜਾਈ, ਡੂੰਘਾਈ ਆਦਿ ਮਾਪੀ ਜਾ ਸਕਦੀ ਹੈ। ਆਊਟਸਾਈਡ ਕਲਿੱਪਰ, ਜਿਵੇਂ ਕਿ ਇਹਦੇ ਨਾਮ ਤੋਂ ਹੀ ਪਤਾ ਚੱਲ ਰਿਹਾ ਹੈ ਕਿ ਇਹ ਬਾਹਰਲਾ ਮਾਪ ਲੈਣ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਇਹ ਇੱਕ ਅਪ੍ਰਤੱਖ ਮਾਪੀ ਔਜ਼ਾਰ ਹੈ। ਇਸ ਦੇ ਦੁਆਰਾ ਬਾਹਰਲਾ ਮਾਪ ਲਿਆ ਜਾਂਦਾ ਹੈ। ਇਹ ਮਾਈਲਡ ਸਟੀਲ ਦਾ ਬਣਿਆ ਹੁੰਦਾ ਹੈ ਅਤੇ ਇਸ ਦੇ ਵਰਕਿੰਗ ਪੁਆਇੰਟ ਅੰਦਰ ਵੱਲ ਮੁੜੇ ਹੁੰਦੇ ਹਨ, ਜਿਵੇਂ ਕਿ ਪਿਕਚਰ 'ਚ ਹੈ ਬੇਟਾ, ਅੰਦਰ ਵੱਲ ਇਹਦੇ ਪੁਆਇੰਟ ਮੁੜੇ ਹੋਏ ਹਨ। ਇਸ ਦੁਆਰਾ ਮਾਪ ਲੈਣ ਦੇ ਬਾਅਦ ਇਸ ਦੇ ਖੁੱਲ੍ਹੇ ਮਾਪ ਨੂੰ ਸਟੀਲ ਰੂਲ 'ਤੇ ਚੈੱਕ ਕਰ ਲਿਆ ਜਾਂਦਾ ਹੈ। ਇਨਸਾਈਡ ਕਲਿੱਪਰ, ਇਹ ਵੀ ਇੱਕ ਅਪ੍ਰਤੱਖ ਮਾਪੀ ਔਜ਼ਾਰ ਹੈ। ਇਸ ਦੇ ਰਾਹੀਂ ਅੰਦਰ ਦਾ ਮਾਪ ਮਾਪਿਆ ਜਾਂਦਾ ਹੈ। ਇਸ ਦੇ ਵਰਕਿੰਗ ਪੁਆਇੰਟ ਬਾਹਰ ਵੱਲ ਨੂੰ ਮੁੜੇ ਹੁੰਦੇ ਹਨ, ਜਿਵੇਂ ਕਿ ਪਿਕਚਰ 'ਚ ਸ਼ੋ ਹੋ ਰਿਹਾ ਬੇਟਾ, ਇਹਦੇ ਵਰਕਿੰਗ ਪੁਆਇੰਟ ਬਾਹਰ ਵੱਲ ਨੂੰ ਮੁੜੇ ਹੁੰਦੇ ਹਨ। ਮੇਜ਼ਰਿੰਗ ਟੇਪ, ਇਸ ਦਾ ਪ੍ਰਯੋਗ ਜ਼ਿਆਦਾਤਰ ਲੰਬੀ ਦੂਰੀ ਨੂੰ ਮਾਪਣ ਦੇ ਲਈ ਕੀਤਾ ਜਾਂਦਾ ਹੈ। ਇਸ ਵਿੱਚ ਇੱਕ ਸਟੀਲ ਦਾ ਫਲੈਕਸੀਬਲ ਰੂਲ ਹੁੰਦਾ ਹੈ। ਇਸ ਦੀ ਲੰਬਾਈ 600 ਫੁੱਟ ਤੱਕ ਹੁੰਦੀ ਹੈ। ਇਸ ਨਾਲ ਟੇਢੀ ਮੇਢੀ ਸਤਹ ਦਾ ਮਾਪ ਆਸਾਨੀ ਨਾਲ ਮਾਪਿਆ ਜਾਂਦਾ ਹੈ। ਪ੍ਰੈਸ਼ਰ ਗੈਜ, ਪ੍ਰੈਸ਼ਰ ਗੈਜ ਇੱਕ ਉਪਕਰਨ ਹੈ ਜੋ ਇਕਾਈ ਵਿੱਚ ਦਬਾਅ ਨੂੰ ਮਾਪਣ ਲਈ ਵਰਤਿਆ ਜਾਂਦਾ ਹੈ। ਬੇਟਾ ਇਹ ਤੁਸੀਂ ਮੋਸਟਲੀ ਜਿਵੇਂ ਟਾਇਰਾਂ ਵਗੈਰਾ 'ਚ ਹਵਾ ਭਰਦੇ ਹੈਗੇ, ਉਹਨਾਂ ਸ਼ੋਪਸ 'ਤੇ ਤੁਸੀਂ ਜ਼ਰੂਰ ਇਹ ਉਪਕਰਨ ਦੇਖਿਆ ਹੋਏਗਾ। ਵਰਨੀਅਰ ਕਲਿੱਪਰ, ਵਰਨੀਅਰ ਕਲਿੱਪਰ ਮੀਟਰ ਸਕੇਲ ਦੀ ਵਰਤੋਂ ਲੰਬਾਈ ਨੂੰ ਸਿਰਫ ਨਜ਼ਦੀਕੀ ਮਿਲੀਮੀਟਰ ਤੱਕ ਮਾਪਣ ਲਈ ਕੀਤੀ ਜਾਂਦੀ ਹੈ। ਥੋੜ੍ਹੀ ਜਿਹੀ ਲੰਬਾਈ ਮਾਪਣ ਲਈ ਵਰਨੀਅਰ ਕਲਿੱਪਰ ਵਰਤਿਆ ਜਾਂਦਾ ਹੈ। ਵਰਨੀਅਰ ਕਲਿੱਪਰ ਇੱਕ ਅਜਿਹਾ ਸਾਧਨ ਹੈ ਜੋ ਅੰਦਰੂਨੀ ਅਤੇ ਬਾਹਰੀ ਲੰਬਾਈ ਨੂੰ ਮਾਪਣ ਲਈ ਸ਼ੁੱਧਤਾ ਦੀ ਵਰਤੋਂ ਕਰਦਾ ਹੈ। ਪਾਰਟਸ ਆਫ ਵਰਨੀਅਰ ਕਲਿੱਪਰ, ਇਹਦੇ ਪਾਰਟਸ ਨੰਬਰ 1 'ਤੇ ਹੈ ਬਾਹਰੀ ਮਾਪ ਨੂੰ ਮਾਪਣ ਦੇ ਲਈ, ਯਾਨੀ ਕਿ ਆਊਟਸਾਈਡ ਕਲਿੱਪਰ ਵਰਗਾ ਹੋ ਗਿਆ ਬੇਟਾ, ਇਹਦਾ ਯੂਜ਼ ਬਾਹਰੀ ਮਾਪ ਨੂੰ ਮਾਪਣ ਲਈ ਕੀਤਾ ਜਾਂਦਾ ਹੈ। ਨੰਬਰ 2 'ਤੇ ਹੈ ਅੰਦਰੂਨੀ ਮਾਪ ਨੂੰ ਮਾਪਣ ਦੇ ਲਈ,
ਇਨਸਾਈਡ ਕਲੀਪਰ ਦੇ ਵਾਂਗ। ਨੰਬਰ 3 ਤੇ ਹੈ ਗਹਿਰਾਈ ਨੂੰ ਮਾਪਣ ਦੇ ਲਈ। ਨੰਬਰ 4 ਹੈ ਸਕੇਲ, ਮੇਨ ਸਕੇਲ ਸੈਂਟੀਮੀਟਰ ਵਿੱਚ, ਅਤੇ ਨੰਬਰ 5 ਹੈ ਮੇਨ ਸਕੇਲ ਇੰਚਿਸ ਦੇ ਵਿੱਚ। ਕਲੀਅਰ ਹੈ। ਅਤੇ ਉਸ ਤੋਂ ਬਾਅਦ ਨੰਬਰ 6 ਵਰਨੀਅਰ ਸੈਂਟੀਮੀਟਰ, ਨੰਬਰ 7 ਵਰਨੀਅਰ ਇੰਚਿਸ ਦੇ ਵਿੱਚ। ਇਸ ਤੋਂ ਬਾਅਦ ਬੇਟਾ ਨੈਕਸਟ ਹੈ ਪਲੰਬਿੰਗ ਸਿੰਬਲਸ। ਪਲੰਬਿੰਗ ਦਾ ਕਾਰਜ ਸ਼ੁਰੂ ਹੋਣ ਤੋਂ ਪਹਿਲਾਂ ਬਿਲਡਿੰਗ ਦਾ ਕਾਰਜ ਕਈ ਚਰਨਾਂ ਤੋਂ ਗੁਜ਼ਰਦਾ ਹੈ। ਇਸ ਵਿੱਚ ਸਭ ਤੋਂ ਪਹਿਲਾਂ ਯੋਜਨਾ ਬਣਾਈ ਜਾਂਦੀ ਹੈ। ਇਸ ਦੇ ਬਾਅਦ ਨਕਸ਼ਾ ਬਣਾਇਆ ਜਾਂਦਾ ਹੈ। ਇਸ ਨਕਸ਼ੇ ਵਿੱਚ ਦਰਵਾਜ਼ੇ, ਖਿੜਕੀਆਂ, ਰੋਸ਼ਨਦਾਨ, ਦੀਵਾਰਾਂ, ਛੱਤ, ਨੀਂਹ, ਇਹ ਸਭ ਕੁਝ ਬਿਜਲੀ ਦੇ ਪੁਆਇੰਟ ਆਦਿ ਇਹ ਸਾਰੇ ਸਿੰਬਲ ਦੇ ਰੂਪ ਵਿੱਚ ਦਿਖਾਏ ਜਾਂਦੇ ਹਨ। ਇਹਨਾਂ ਸਿੰਬਲਾਂ ਨੂੰ ਉਹੀ ਕਾਰੀਗਰ ਸਮਝ ਸਕਦਾ ਹੈ ਜਿਸ ਨੂੰ ਡਰਾਇੰਗ ਨੂੰ ਪੜ੍ਹਨ ਦਾ ਗਿਆਨ ਹੋਵੇ, ਜਿਸ ਨੂੰ ਇਹਨਾਂ ਸਿੰਬਲਸ ਬਾਰੇ ਪੂਰੀ ਅੱਛੀ ਤਰ੍ਹਾਂ ਜਾਣਕਾਰੀ ਹੋਵੇ। ਇਹਨਾਂ ਸਿੰਬਲਾਂ ਤੋਂ ਕਾਰੀਗਰ ਸਮਝ ਜਾਂਦਾ ਹੈ ਅਤੇ ਸਾਰਿਆਂ ਨੂੰ ਬਾਰ-ਬਾਰ ਸਮਝਾਉਣ ਦੀ ਲੋੜ ਨਹੀਂ ਪੈਂਦੀ, ਅਤੇ ਇਹਨਾਂ ਸਿੰਬਲਾਂ ਨਾਲ ਕੰਮ ਵਿੱਚ ਵੀ ਇਕਰੂਪਤਾ ਆਉਂਦੀ ਹੈ। ਸਿੰਬਲਸ ਨੂੰ ਦੇਖ ਕੇ ਬੇਟਾ ਪਤਾ ਲੱਗ ਜਾਂਦਾ ਵੀ ਆਪਾਂ ਕਿੱਥੇ ਕਿਹੜਾ ਕੰਮ ਕਰਨਾ ਹੈ, ਕੀ ਯੂਜ਼ ਕਰਨਾ ਹੈ। ਠੀਕ ਹੈ। ਅਤੇ ਇਹ ਬਾਰ-ਬਾਰ ਕਾਰੀਗਰ ਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ, ਜਿਹਦੇ ਨਾਲ ਕੰਮ ਸਹੀ ਤਰ੍ਹਾਂ ਅਤੇ ਅੱਛੀ ਤਰ੍ਹਾਂ ਹੋ ਜਾਂਦਾ ਹੈ। ਇਹ ਕੁਝ ਸਿੰਬਲਸ ਦੇ ਹੋਏ ਨੇ ਬੇਟਾ। ਠੀਕ ਹੈ। ਇਹਨਾਂ ਨੂੰ ਤੁਸੀਂ ਧਿਆਨ ਨਾਲ ਰੀਡ ਕਰ ਲੈਣਾ। ਸਭ ਤੋਂ ਪਹਿਲਾਂ 90 ਡਿਗਰੀ ਐਲਬੋ, ਸਟ੍ਰੇਟ ਟੀ। ਠੀਕ ਹੈ। ਇਹ ਸਾਰੇ ਪੀ ਟਰੈਪ, ਗੇਟ ਵਾਲਵਸ, ਇਹਨਾਂ ਸਭ ਦੇ ਇਹ ਸਿੰਬਲਸ ਦਿੱਤੇ ਹੋਏ ਨੇ। ਧਿਆਨ ਨਾਲ ਤੁਸੀਂ ਰੀਡ ਕਰ ਲੈਣਾ ਹੈਗਾ। ਨੈਕਸਟ ਹੈ ਪਾਈਪ। ਪਾਈਪ ਜਿੱਥੇ ਸਿੰਪਲ ਪਾਈਪ ਜਾਂਦੀ ਹੈਗੀ, ਠੀਕ ਹੈ, ਉਹਦਾ ਸਿੰਬਲ ਜੁਆਇੰਟ ਫਲੈਜ। ਠੀਕ ਹੈ। ਇਹ ਸਾਰੇ ਸਿੰਬਲਸ ਜੋ ਕਿ ਪਲੰਬਿੰਗ ਸਿਸਟਮ ਦੇ ਨਾਲ ਰਿਲੇਟਿਡ ਨੇ। ਠੀਕ ਹੈ। ਹੌਟ ਵਾਟਰ ਦਾ ਵਾਟਰ ਮੀਟਰ ਲਗਾਉਣਾ ਹੈ, ਉੱਥੇ ਵੀ ਇਹ ਸ਼ੇਪ ਬਣਾ ਦਿੱਤੀ ਜਾਂਦੀ ਹੈ, ਅਤੇ ਪਲੰਬਰ ਨੂੰ ਪਤਾ ਲੱਗ ਜਾਂਦਾ ਵੀ ਇਹ ਵਾਟਰ ਮੀਟਰ ਦਾ ਸਾਈਨ ਹੈਗਾ, ਅਤੇ ਉੱਥੇ ਉਹ ਵਾਟਰ ਮੀਟਰ ਹੀ ਫਿਰ ਯੂਜ਼ ਕਰਦਾ ਹੈ। ਗੇਟ ਵਾਲਵ, ਕਿੱਥੇ ਗੇਟ ਵਾਲ ਲਗਾਉਣੀ ਹੈ। ਠੀਕ ਹੈ। ਵਾਟਰ ਕਲੋਜ਼ਟ, ਇਹ ਸਾਰੇ ਸਿੰਬਲਸ ਨੇ ਜੋ ਕਿ ਹੈਲਪ ਹੋ ਜਾਂਦੀ ਹੈਗੀ ਇੱਕ ਦੂਜੇ ਨੂੰ। ਥੈਂਕ ਯੂ ਜੀ।